बच्चों आज दी बीए फिफ्थ सेमेस्टर दी वर्चुअल क्लास दे विच जिहड़ा तुहाडा स्वागत है। परसों दे लैक्चर दे विच असीं जिहड़ा हैगा कंपैरेटिव गवर्नमेंट अते पॉलिटिक्स दा जिहड़ा स्कोप है अते नेचर है उहदे उत्ते डिस्कशन जिहड़ी है उह कीती सी। असीं स्कोप वी जिहड़ा हैगा डिस्कस कर लिया होया, उहदे नाल नाल होर जिहड़े इहदे नाल संबंधित आयाम सीगे उहनां उत्ते असीं जिहड़ी है चर्चा कर चुके। अज के लैक्चर दे विच बेसिकली असी इहदी इंपोर्टेंस या यूटिलिटी की है कंपैरेटिव ते पॉलिटिक्स दी वो डिस्कस करांगे। ठीक है जी, हुण मैं तुहाडे नाल एक जिहड़ी है पीपीटी इत्थे शेयर करन लगा हैगा। ठीक है जी, हुण जदों असीं इहदी यूटिलिटी की गल करते हैं या इहदी इंपोर्टेंस की गल करते हैं, पहली जिहड़ी इहदी यूटिलिटी है कंपैरेटिव पॉलिटिक्स की, कि इसने जिहड़ा पोलिटिकल साइंस का विषय सीगा या तुलनात्मक राजनीति का जिहड़ा विषय सीगा उहनू होर ज़्यादा मजबूत किया, उहदे नाल नाल उसनू उहदा जिहड़ा है विषय विस्तार किया। सो अगे जिहड़ी साडी स्टडी सीगी या अगे जिहड़ा साडा अध्ययन सीगा उह सीमित ते संकुचित सीगा। 1950 तों बाद जिहड़ी तुलनात्मक राजनीति दे खेत्र दे विच जां तुलनात्मक अध्ययन दे खेत्र दे विच इक जिहड़ा वड्डा जिहड़ा चेंज आया सी उह इह सी कि असीं जिहड़ा उह कंसैप्टस वी जां उह विशे वी हुण जिहड़े आ पढ़ने शुरू कर दित्ते जिहड़े कि उह पहले नहीं पढ़दे सी। मतलब जिदा फॉर एग्जाम्पल पहले असी सिर्फ विकसित देशों के संविधान पढ़ीदे सी, जिदा इंग्लैंड हो गया, आयरलैंड हो गया, साउथ अफ्रीका हो गया। ठीक है जी, हुण असी जिहड़ा है 1950 या 1960 दे विच जिहड़े आजाद हुए देश नवें आजाद हुए देश सीगे उन्हां दे संविधानां दा अध्ययन जिहड़ा है उह करना शुरू कर दिता। इहदे विच दूसरा पॉइंट हैगा है कि क्लोज इंटर रिलेशंस ऑफ डिफरेंट कंट्रीज कॉल फॉर कंपैरेटिव स्टडी। हुण इहदे विच दो तीन जिहड़े विचारक हैगे आ उन्होंने जिहड़ा कीता कि डिवेलपमेंट मीनस ट्रांसपोर्टेशन ऑफ जदों ट्रांसपोर्टेशन अते कम्युनिकेशन दा विकास होया उहदे नाल नाल जिहड़ा सीगा हर विशे जिहड़ा सी सोशल साइंसिस दा सीगा ਉਹਦਾ ਵੀ ਜਿਹੜਾ ਸੀਗਾ ਵਿਕਾਸ ਜਿਹੜਾ ਸੀਗਾ ਉਹ ਹੋਇਆ ਉਹਦੇ ਵਿਕਾਸ। ਕੇਅਰਫੁਲ ਸਟੱਡੀਜ਼ ਦੈਟ ਡੀਲ, ਪ੍ਰੋਫੈਸਰ ਅਰਿੰਗ ਦੀ ਕੋਟੇਸ਼ਨ ਦੁਬਾਰਾ ਕੋਟ ਕਰਨ ਲੱਗਾ, careful studies that deal comparatively with cultures, the ideologies, the historical development and whole complex of forces that seek final expression politically would lead not only to better understanding the countries of the world with which we must deal, but should likewise enable us to understand themselves. ਉਹ ਕੀ ਕਹਿਣਾ ਚਾਹੁੰਦਾ ਹੈ, ਉਹ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਪਹਿਲੇ ਸੀਗਾ, ਜਿਹੜਾ ਪਹਿਲੇ ਵਿਵਸਥਾ ਸੀਗੀ ਜਾਂ ਪਹਿਲੇ ਜਿਹੜਾ ਸਿਸਟਮ ਸੀਗਾ ਉਹ ਉਹਦੇ ਵਿੱਚ ਕੀ ਸੀਗਾ, ਉਹਦੇ ਵਿੱਚ ਅਸੀਂ ਕੁਝ ਦੇਸ਼ਾਂ ਦੇ ਜਿਹੜੀਆਂ ਰਾਜਨੀਤਿਕ ਪ੍ਰਣਾਲੀਆਂ ਬਾਰੇ ਅਧਿਐਨ ਕਰ ਰਹੇ ਸੀ, ਜਦਕਿ ਜਿਹੜੇ ਨਵੇਂ ਆਜ਼ਾਦ ਹੋਏ ਦੇਸ਼ ਸੀਗੇ ਡੀਕੋਲੋਨਾਈਜੇਸ਼ਨ ਤੋਂ ਬਾਅਦ ਜਾਂ ਜਿਹੜੇ ਕਾਲੋਨੀ ਸੀਗੀਆਂ ਜਦੋਂ ਉਹਨਾਂ ਨੇ ਜਿਹੜੇ ਉਹਨਾਂ ਨੇ ਆਪਣੀਆਂ ਕਾਲੋਨੀਜ਼ ਬਣਾਈਆਂ ਹੋਈਆਂ ਸੀ ਉਹਨਾਂ ਨੂੰ ਆਜ਼ਾਦ ਕਰਨਾ ਸ਼ੁਰੂ ਕੀਤਾ, ਤਾਂ ਉਹਨਾਂ ਦੇ ਵਿੱਚ ਜਿਹੜੀ ਵਿਚਾਰਧਾਰਾ, ਉਹਨਾਂ ਦੇ ਵਿੱਚ ਜਿਹੜੀਆਂ ਰਾਜਨੀਤਿਕ ਪ੍ਰਣਾਲੀਆਂ, ਉਹਨਾਂ ਦੇ ਵਿੱਚ ਜਿਹੜੇ ਸੰਵਿਧਾਨਾਂ ਦਾ ਜਿਹੜਾ ਵਿਕਾਸ ਹੋਇਆ ਉਹਨੇ ਜਿਹੜਾ ਸੀਗਾ ਸਾਡੇ ਅਧਿਐਨ ਨੂੰ ਹੋਰ ਜ਼ਿਆਦਾ ਜਿਹੜਾ ਸੀਗਾ ਵਿਸਤ੍ਰਿਤ ਕੀਤਾ ਔਰ ਸਾਨੂੰ ਉਹਨਾਂ ਦੇਸ਼ਾਂ ਦੀਆਂ ਰਾਜਨੀਤਿਕ ਵਿਵਸਥਾਵਾਂ ਔਰ ਉਹਨਾਂ ਦੇਸ਼ਾਂ ਦੇ ਜਿਹੜੀਆਂ ਪ੍ਰਣਾਲੀਆਂ ਸੀਗੀਆਂ ਉਹਨੂੰ ਸਮਝਣ ਦੇ ਵਿੱਚ ਜਿਹੜੀ ਸੀ ਸਹਾਇਤਾ ਮਿਲੀ। ਇੱਦਾਂ ਇਹ ਇੱਕ ਬਹੁਤ ਜਿਹੜਾ ਸੀ ਤੁਲਾਤਮਕ ਵਿਧੀ ਨੂੰ
या तुलनात्मक जिहड़ा अध्ययन है उन्होंने पढ़न का यह सानू बहुत ज़्यादा जिहड़ा है फायदा होया। फिर अगला पॉइंट हैगा इहदे विच साइंटिफिक एंड सिस्टमैटिक स्टडी। इफ वी रिवार्ड पोलिटिकल साइंस दैन इट इज वेरी नैसेसरी टू अडोप्ट साइंटिफिक मैथड्स। हूँ पहले 1950 तो पहला जिहड़ा राजनीति शास्त्र का या तुलनात्मक राजनीति का अध्ययन हुंदा सी उहदे विच विज्ञानिक विधियां का प्रयोग नहीं किया जाता, उहदे विच विज्ञानिक जिहड़े मैथड सीगे उहनां दा जिहड़ा है प्रयोग नहीं किया जाता सीगा। तां हुण तुलनात्मक राजनीति या तुलनात्मक अध्ययन ने की किया कि हुण असी जिहड़ा सीगा जिहड़ी विषय नूं पढ़ना शुरू किया ਉਹ ਅਸੀਂ ਸਾਇੰਟਿਫਿਕ ਜਿਹੜਾ ਮੈਥਡ ਹੈ ਉਹ ਯੂਜ਼ ਕੀਤਾ। ਠੀਕ ਹੈ, ਇਹਦੇ ਵਿੱਚ ਕੀ ਕਿਹੜੀਆਂ ਕਿਹੜੀਆਂ ਅਸੀਂ ਵਿਧੀਆਂ ਦਾ ਪ੍ਰਯੋਗ ਐਕਸਪੈਰੀਮੈਂਟਲ ਮੈਥਡ ਅਸੀਂ ਯੂਜ਼ ਕਰਨਾ ਸ਼ੁਰੂ ਕਰ ਦਿੱਤਾ। ਫਿਰ ਜਿਹੜੀ ਡਾਟਾ ਅਸੀਂ ਕਲੈਕਟ ਕਰਦੇ ਸੀਗੇ ਟੈਕਚੁਅਲ ਸਟੱਡੀ ਜ਼ਿਆਦਾ ਸ਼ੁਰੂ ਕਰ ਦਿੱਤੀ, ਅਸੀਂ ਫੈਕਟਸ 'ਤੇ ਆਧਾਰਿਤ ਜਿਹੜਾ ਸੀਗਾ ਅਧਿਐਨ ਕਰਨਾ ਸ਼ੁਰੂ ਕਰ ਦਿੱਤਾ, ਜਾਂ ਅਸੀਂ ਫੈਕਟਸ 'ਤੇ ਆਧਾਰਿਤ ਜਿਹੜੀ ਸੀ ਸਟੱਡੀ ਜਿਹੜੀ ਸੀ ਉਹ ਕਰਨੀ ਸ਼ੁਰੂ ਕਰਤੀ, ਜਦਕਿ ਅਸੀਂ ਪਹਿਲੇ ਨਹੀਂ ਕਰਦੇ ਸੀ। ਅਸੀਂ ਸਾਇੰਟਿਫਿਕ ਮੈਥਡ ਕੇਸ ਸਟੱਡੀ ਮੈਥਡ ਯੂਜ਼ ਕੀਤਾ, ਅਸੀਂ ਸਟੈਟਿਸਟੀਕਲ ਮੈਥਡ ਯੂਜ਼ ਕੀਤਾ, ਅਸੀਂ ਐਕਸਪੈਰੀਮੈਂਟਲ ਮੈਥਡ ਯੂਜ਼ ਕੀਤਾ, ਅਸੀਂ ਇਹ ਸਾਰੀਆਂ ਵਿਧੀਆਂ ਰਾਹੀਂ ਜਿਹੜਾ ਸੀਗਾ ਸਾਡਾ ਅਸੀਂ ਅਧਿਐਨ ਨੂੰ ਜਿਹੜਾ ਤੁਲਾਤਮਕ ਅਧਿਐਨ ਸੀ ਉਹਨੂੰ ਜ਼ਿਆਦਾ ਸਾਇੰਟਿਫਿਕ ਬਣਾਇਆ। ਤੁਲਾਤਮਕ ਰਾਜਨੀਤੀ ਦੇ ਪੜ੍ਹਨ ਦਾ ਇਹ ਸਾਨੂੰ ਬਹੁਤ ਜ਼ਿਆਦਾ ਜਿਹੜਾ ਸੀਗਾ ਉਹ ਫਾਇਦਾ ਹੋਇਆ। ਫਿਰ ਸਟੱਡੀ ਆਫ ਡਿਵੈਲਪਿੰਗ ਕੰਟਰੀਜ਼, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਅੱਗੇ ਅਸੀਂ ਵਿਕਸਿਤ ਦੇਸ਼ਾਂ ਦੇ ਸੰਵਿਧਾਨਾਂ ਦਾ ਅਧਿਐਨ ਕਰ ਰਹੇ ਸੀ ਜਾਂ ਰਾਜਨੀਤਿਕ ਪ੍ਰਣਾਲੀਆਂ ਦਾ ਅਧਿਐਨ ਕਰ ਰਹੇ ਸੀ, ਤੁਲਾਤਮਕ ਅਧਿਐਨ ਕਰ ਰਹੇ ਸੀ। ਪਰ ਹੁਣ ਜਿਹੜਾ ਸੀਗਾ ਅਸੀਂ ਜਿਹੜੀ ਡਿਵੈਲਪਿੰਗ ਕੰਟਰੀਆਂ ਸੀਗੀਆਂ ਉਹਨਾਂ ਦਾ ਵੀ ਅਧਿਐਨ ਜਿਹੜਾ ਸੀ ਕਰਨਾ ਸ਼ੁਰੂ ਕਰ ਦਿੱਤਾ। ਫਿਰ ਇਹਦੇ ਨਾਲ ਇੱਕ ਹੋਰ ਜਿਹੜੀ ਅਪਰੋਚ ਅਸੀਂ ਯੂਜ਼ ਕੀਤੀ ਅੰਤਰ ਵਿਸ਼ੇ ਅਧਿਐਨ, ਇੰਟਰ ਡਿਸਿਪਲਿਨਰੀ ਫੋਕਸ। ਹੁਣ ਇੰਟਰ ਡਿਸਿਪਲਿਨਰੀ ਫੋਕਸ ਕੀ ਹੁੰਦਾ ਹੈ? ਜਦੋਂ ਅਸੀਂ ਕਿਸੇ ਵਿਸ਼ੇ ਨੂੰ ਪੂਰਨਤਾ ਪ੍ਰਾਪਤ ਕਰਨ ਵਾਸਤੇ ਕਿਸੇ ਵੀ ਵਿਸ਼ੇ ਨੂੰ ਪੂਰਨਤਾ ਪ੍ਰਾਪਤ ਕਰਨ ਵਾਸਤੇ ਦੂਸਰੇ ਵਿਸ਼ੇ ਦੀ ਸਹਾਇਤਾ ਲੈਣੀ ਪੈਂਦੀ ਹੈ। ਮੰਨ ਲਓ ਅਸੀਂ ਪੋਲੀਟੀਕਲ ਸਾਇੰਸ ਪੜ੍ਹਨੀ ਹੈ ਜਾਂ ਅਸੀਂ ਤੁਲਾਤਮਕ ਰਾਜਨੀਤੀ ਪੜ੍ਹਨੀ ਹੈ, ਸਾਨੂੰ ਸੰਸਥਾਵਾਂ ਦਾ ਇਤਿਹਾਸ ਵੀ ਦੇਖਣਾ ਪਏਗਾ, ਕਿਹੜੀ ਸੰਸਥਾ ਦਾ ਕਦੋਂ ਜਨਮ ਹੋਇਆ, ਕਿਹੜੀਆਂ ਸੰਸਥਾਵਾਂ ਕਿੱਦਾਂ ਪਨਪੀਆਂ ਜਾਂ ਕਿਹੜੀਆਂ ਸੰਸਥਾਵਾਂ ਕਿਸ ਤਰ੍ਹਾਂ ਪਨਪਣਗੀਆਂ, ਉਹਨੂੰ ਸਮਝਣ ਵਾਸਤੇ ਇਤਿਹਾਸ ਨੂੰ ਸਮਝਣਾ ਜ਼ਰੂਰੀ। ਸੋ ਜਿੱਥੇ ਰਾਜਨੀਤਿਕ ਵਿਵਸਥਾਵਾਂ ਜਾਂ ਰਾਜਨੀਤਿਕ ਪ੍ਰਣਾਲੀਆਂ ਦੇ ਇਤਿਹਾਸ ਦੀ ਗੱਲ ਆਉਂਦੀ ਹੈ ਉੱਥੇ ਅਸੀਂ ਇਤਿਹਾਸ ਤੋਂ ਹੈਲਪ ਲਈਦੀ ਸੀ। ਜਿੱਥੇ ਉਹਦਾ ਅਸੀਂ ਆਰਥਿਕ ਪੱਖ ਦੇਖਣਾ ਹੈ ਜਾਂ ਸਮਾਜਿਕ ਪੱਖ ਦੇਖਣਾ ਹੈ, ਜੇ ਸਮਾਜਿਕ ਪੱਖ ਦੇਖਣਾ ਹੈ ਤਾਂ ਅਸੀਂ ਜਿਹੜਾ ਹੈ ਸਮਾਜ ਸ਼ਾਸਤਰ ਦੀ ਹੈਲਪ ਲਈਦੀ ਸੀ। ਅਗਰ ਅਗਰ ਅਸੀਂ ਉਹਦਾ ਆਰਥਿਕ ਪੱਖ ਦੇਖਣਾ ਹੈ ਤਾਂ ਅਸੀਂ ਇਕਨੋਮਿਕਸ ਦੀ ਜਿਹੜੀ ਹੈ ਹੈਲਪ ਲਈਦੀ ਸੀ। ਸੋ ਕਹਿਣ ਦਾ ਮਤਲਬ ਇੱਥੇ ਇਹ ਹੈ ਕਿ ਤੁਲਾਤਮਕ ਰਾਜਨੀਤਿਕ ਅਧਿਐਨ ਨੇ ਜਾਂ ਤੁਲਾਤਮਕ ਜਿਹੜਾ ਅਧਿਐਨ ਸੀਗਾ ਉਹਦੇ ਵਿੱਚ ਜਿਹੜਾ ਸੀਗਾ ਇੰਟਰ ਡਿਸਿਪਲਿਨਰੀ ਫੋਕਸ ਜਿਹੜਾ ਸੀਗਾ ਉਹਨੂੰ ਜਿਹੜਾ ਸੀਗਾ ਸ਼ਾਮਿਲ ਜਿਹੜਾ ਸੀਗਾ ਕੀਤਾ ਜਾਂ ਉਸਨੂੰ ਸ਼ਾਮਿਲ ਕਰਨ ਦੇ ਨਾਲ ਅਸੀਂ ਉਹਦੇ ਉੱਤੇ ਵੀ ਜਿਹੜਾ ਸੀਗਾ ਜ਼ੋਰ ਦੇਣਾ ਜਿਹੜਾ ਸੀਗਾ ਸ਼ੁਰੂ ਕਰ ਦਿੱਤਾ। ਹੁਣ ਉਸ ਤੋਂ ਬਾਅਦ ਅਗਲੀ ਜੇ ਗੱਲ ਕਰੀਏ ਜਨਰਲਾਈਜੇਸ਼ਨ ਜਿਹੜੀ ਹੈ ਕੰਪੈਰੇਟਿਵ ਪੋਲੀਟਿਕਸ ਦੇ ਵਿੱਚ ਪੋਸੀਬਲ ਹੋ ਗਈ। ਹੁਣ ਜਨਰਲਾਈਜੇਸ਼ਨ ਸਮ ਇੰਪੋਰਟੈਂਟ ਥਿਊਰੀ ਜਨਰਲਾਈਜੇਸ਼ਨ ਹੈਵ ਬੀਨ ਮੇਡ ਇਨ ਕੰਪੈਰੇਟਿਵ ਸਟੱਡੀ, ਫੋਰ ਐਗਜ਼ਾਮਪਲ ਵਟ ਐਵਰ ਮੇ ਬੀ ਦ ਫੋਰਮ ਆਫ ਗਵਰਨਮੈਂਟ ਪਾਰਲੀਮੈਂਟਸ ਸੈਲਡਮ ਆਰ ਸੋਵਰਨ ਟੂਡੇ। ਹੁਣ ਕਹਿੰਦਾ ਕਿ ਕੁਛ ਜਿਹੜੀਆਂ ਆਮ ਧਾਰਨਾਵਾਂ ਹੈ ਉਹ ਸਾਰੀਆਂ ਰਾਜਨੀਤਿਕ ਵਿਵਸਥਾਵਾਂ ਦੇ ਵਿੱਚ ਪਾਈਆਂ ਜਾਂਦੀਆਂ। ਆਮ ਧਾਰਨਾਵਾਂ ਜਿੱਦਾਂ ਕੀ ਹੈ ਕਿ ਹਰ ਦੇਸ਼ ਦੇ ਵਿੱਚ ਸੰਸਦ ਹੁੰਦੀ ਹੈ, ਹਰ ਦੇਸ਼ ਦੇ ਵਿੱਚ ਵਿਧਾਨ ਮੰਡਲ ਹੁੰਦਾ ਹੈ, ਵਿਧਾਨ ਮੰਡਲ ਦਾ ਨਾਂ ਫਰਕ ਹੋ ਸਕਦਾ ਹੈ, ਵਿਧਾਨ ਮੰਡਲ ਦੀ ਔਰ ਹਰ ਜਿਹੜਾ ਵਿਧਾਨ ਮੰਡਲ ਹੈ ਉਹ ਪ੍ਰਭੂ ਸੱਤਾ ਸੰਪੰਨ ਹੁੰਦਾ, ਮਤਲਬ ਉਹਦੇ 'ਚ ਕਾਨੂੰਨ ਜਿਹੜੇ ਹੈ ਪਾਸ ਕੀਤੇ ਜਾਂਦੇ। ਟੂਡੇ ਇਨ ਆਲ ਦੀ ਕੰਟਰੀਜ਼ ਕੰਪੇਅਰ ਟੂ ਦਾ ਪਾਰਲੀਮੈਂਟ ਇਜ਼ ਐਗਜ਼ੈਕਟਿਵ ਇਜ਼ ਆਲਮੋਸਟ ਪਾਵਰਫੁਲ। ਸੋ ਜਿਹੜਾ ਹੈ ਸਾਰੀ ਜਗ੍ਹਾ ਵਿਧਾਨ ਮੰਡਲ ਦੀ ਵਿਵਸਥਾ ਹੈ ਔਰ ਉੱਥੇ ਜਿਹੜਾ ਐਗਜ਼ੈਕਟਿਵ ਕੰਮ ਕਰਦਾ ਹੈ ਉਹਦੀ ਬੜੀ ਜਿਹੜੀ ਹੈ ਇੰਪੋਰਟੈਂਸ ਹੈਗੀ। ਸੋ ਇਹ ਜਿਹੜੀਆਂ ਜਨਰਲਾਈਜੇਸ਼ਨ ਸੀਗੀਆਂ ਅੱਗੇ ਇਹਨਾਂ ਦਾ ਅਧਿਐਨ ਨਹੀਂ ਕੀਤਾ ਜਾਂਦਾ ਸੀ, ਹੁਣ ਇਹ ਜਿਹੜੀਆਂ ਆਮ ਧਾਰਨਾਵਾਂ ਸੀਗੀਆਂ ਰਾਜਨੀਤਿਕ ਵਿਵਸਥਾ ਦੇ ਵਿੱਚ ਜਾਂ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਉਹਦਾ ਵੀ ਅਧਿਐਨ ਜਿਹੜਾ ਸੀਗਾ ਹੋਣਾ ਜਿਹੜਾ ਸੀਗਾ ਸ਼ੁਰੂ ਹੋ ਗਿਆ। ਵੈਲਿਊ ਫਰੀ ਸਟੱਡੀ, ਵੈਲਿਊ ਫਰੀ ਸਟੱਡੀ ਦਾ ਮਤਲਬ ਹੈ ਕਿ ਅੱਗੇ ਅਸੀਂ
ਜਿਹੜੇ ਆ ਸਾਡੀਆਂ ਵੈਲਿਊ ਸੀਗੀਆਂ ਜਾਂ ਸਾਡੀਆਂ ਆਮ ਧਾਰਨਾਵਾਂ ਸੀਗੀਆਂ ਜਾਂ ਸਾਡੇ ਜਿਹੜੇ ਵਿਸ਼ਵਾਸ ਸੀਗੇ ਉਹਨਾਂ ਤੇ ਆਧਾਰਿਤ ਜਿਹੜਾ ਅਧਿਐਨ ਹੈ ਉਹ ਜ਼ਿਆਦਾ ਹੁੰਦਾ ਸੀ। ਜਦਕਿ ਹੁਣ ਕੀ ਹੋਇਆ, ਹੁਣ ਅਸੀਂ ਜਿਹੜਾ ਹੈ ਕਿਸੇ ਵੀ ਚੀਜ਼ ਨੂੰ ਪ੍ਰੂਵ ਕਰਨ ਲਈ ਜਿਹੜਾ ਸੀਗਾ ਫੈਕਟਸ ਦੀ ਮਦਦ ਜਿਹੜੀ ਹੈ ਉਹ ਆਪਾਂ ਲੈਣੀ ਸ਼ੁਰੂ ਕਰ ਦਿੱਤੀ। ਫਿਰ ਇਹਨੂੰ ਆਪਾਂ ਐਮਪੀਰੀਕਲ ਸਟੱਡੀ ਵੀ ਕਹਿ ਦਿੰਦੇ, ਐਮਪੀਰੀਕਲ ਸਟੱਡੀ ਹੋਣੀ ਸ਼ੁਰੂ ਹੋ ਗਈ। ਮਤਲਬ ਅਸੀਂ ਜਿਹੜਾ ਹੈਗਾ ਫੈਕਟਸ ਕਲੈਕਸ਼ਨ ਉੱਤੇ ਜ਼ੋਰ ਦਿੱਤਾ, ਅਸੀਂ ਐਮਪੀਰੀਕਲ ਡਾਟਾ ਇਕੱਠਾ ਕੀਤਾ, ਡਾਟੇ ਦੀ ਕਲਾਸੀਫਿਕੇਸ਼ਨ ਕੀਤੀ, ਡਾਟੇ ਦਾ ਵਰਗੀਕਰਨ ਕੀਤਾ, ਉਸ ਹਿਸਾਬ ਨਾਲ ਜਿਹੜਾ ਅਸੀਂ ਜਿਹੜਾ ਹੈ ਨਤੀਜੇ ਜਿਹੜੇ ਹੈ ਉਹ ਕੱਢਣੇ ਸ਼ੁਰੂ ਕਰ ਦਿੱਤੇ। ਫਿਰ ਵਾਈਡਨ ਸਕੋਪ ਆਫ, ਇਹ ਮੈਂ ਤੁਹਾਨੂੰ ਦੱਸ ਚੁੱਕਾ ਕਿ ਜਿਹੜਾ ਸਕੋਪ ਸੀਗਾ ਉਹ ਵੱਧ ਗਿਆ। ਹੁਣ ਇਹਦੇ ਨਾਲ ਸੰਬੰਧਿਤ ਜਦੋਂ ਆਪਾਂ ਤੁਲਾਤਮਕ ਰਾਜਨੀਤੀ ਦੀ ਸਮੱਸਿਆਵਾਂ ਦੀ ਗੱਲ ਕਰਦੇ ਹਾਂ ਜਾਂ ਆਪਾਂ ਲਿਮਿਟੇਸ਼ਨਸ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਲੈਕ ਆਫ ਕਾਮਨ ਟਰਮੀਨੋਲੋਜੀ ਹੈ, ਫਿਰ ਪ੍ਰੋਬਲਮਸ ਆਫ ਫੈਕਟ ਫਾਈਂਡਿੰਗ ਹੈ। ਸਭ ਨਾਲੋਂ ਪਹਿਲੇ ਜਿਹੜੀ ਪ੍ਰੋਬਲਮ ਸਾਡੇ ਸਾਹਮਣੇ ਆਉਂਦੀ ਹੈ, ਕੁਝ ਵਿਚਾਰਕਾਂ ਨੇ ਕਿਹਾ, ਸਕਾਲਰਸ ਆਫ ਕੰਪੈਰੇਟਿਵ ਪੋਲਿਟਿਕਸ ਹੈਵ ਯੂਜ਼ਡ ਮੈਨੀ ਨਿਊ ਟਰਮਸ, ਵੇਰੀਅਸ ਸਕਾਲਰਸ ਡੂ ਨਾਟ ਐਗਰੀ ਰਿਗਾਰਡਿੰਗ ਦੇਅਰ ਮੀਨਿੰਗ। ਸੋ ਲੈਕ ਆਫ ਕਾਮਨ ਟਰਮੀਨੋਲੋਜੀ, ਸਭ ਨਾਲੋਂ ਵੱਡੀ ਪ੍ਰੋਬਲਮ ਸਮੱਸਿਆ ਇਹ ਆਉਂਦੀ ਹੈ ਕਿ ਕਾਮਨ ਟਰਮੀਨੋਲੋਜੀ ਨਹੀਂ ਹੈਗੀ, ਕਾਮਨ ਜਿਹੜੀਆਂ ਵਿਚਾਰਧਾਰਾਵਾਂ ਨਹੀਂ ਹੈਗੀਆਂ, ਕਾਮਨ ਟਰਮੀਨੋਲੋਜੀ ਨਹੀਂ ਹੈਗੀ। ਇਸ ਕਰਕੇ ਜਿਹੜਾ ਤੁਲਾਤਮਕ ਰਾਜਨੀਤੀ ਦਾ ਵਿਸ਼ੇ ਹੈ ਉਹਨੂੰ ਸਮਝਣ ਦੇ ਵਿੱਚ ਜਿਹੜੀ ਹੈ ਉਹ ਔਖ ਆਉਂਦੀ ਹੈ, ਉਹਨੂੰ ਸਮਝਿਆ ਨਹੀਂ ਜਾ ਸਕਦਾ। ਵਾਈਡ ਰੇਂਜ ਆਫ ਵੇਰੀਏਬਲਸ, ਠੀਕ ਹੈ ਜੀ, ਮੈਨੀ ਫੈਕਟਰਸ ਕੰਬਾਈਨ ਟੂ ਕੰਟਰੀਬਿਊਟ ਦ ਫਾਰਮੇਸ਼ਨ ਆਫ ਪੋਲੀਟੀਕਲ ਸਿਸਟਮ ਇਕਨੋਮਿਕ ਕੰਡੀਸ਼ਨ। ਮਤਲਬ ਵੱਖ ਵੱਖ ਜਿਹੜੇ ਵੇਰੀਏਬਲਸ ਹੈ ਜਾਂ ਵੱਖ ਵੱਖ ਜਿਹੜੀਆਂ ਪਰਿਸਥਿਤੀਆਂ ਹੈ ਉਹਨੇ ਉਹਦੇ ਅਨੁਸਾਰ ਅਸੀਂ ਤੁਲਨਾਤਮਕ ਰਾਜਨੀਤੀ ਨੂੰ ਪੜ੍ਹਨਾ ਸ਼ੁਰੂ ਕਰਤਾ। ਇਕਨੋਮਿਕ ਕੰਡੀਸ਼ਨ ਹੋਵੇ, ਭਾਵੇਂ ਸੋਸ਼ਲ ਕੰਡੀਸ਼ਨ ਹੋਣ, ਕਲਾਈਮੈਟਿਕ ਹੋਣ, ਜਾਗ੍ਰਾਫਿਕਲ ਹੋਣ, ਸੋ ਉਹਦੇ ਆਧਾਰ ਉੱਤੇ ਜਿਹੜਾ ਸੀਗਾ ਅਸੀਂ ਅਧਿਐਨ ਜਿਹੜਾ ਸੀਗਾ ਕਰਨਾ ਸ਼ੁਰੂ ਕਰ ਦਿੱਤਾ। ਐਟ ਦੀ ਸੇਮ ਟਾਈਮ ਇਟ ਇਜ਼ ਵੈਰੀ ਡਿਫੀਕਲਟ ਟੂ ਓਵਰ ਕਵਰ ਆਲ ਦੀ ਥਿੰਗਸ, ਦਿਸ ਇਜ਼ ਦ ਰੀਜ਼ਨ ਦੈਟ ਵੈਨ ਵੀ ਸਟੱਡੀ ਟੂ ਪੋਲੀਟੀਕਲ ਸਿਸਟਮ ਵੀ ਆਰ ਅਨੇਬਲ ਟੂ ਐਨਾਲਾਈਜ਼ ਫਿਊ ਫੈਕਟਰਸ, ਮੈਨੀ ਫੈਕਟਰਸ ਆਰ ਲੈਫਟ ਅਨਕਵਰਡ, ਸੋ ਵੀ ਆਰ ਨਾਟ ਏਬਲ ਟੂ ਡਰਾ ਰਾਈਟ ਕੰਕਲੂਜਨਸ। ਇਟ ਇਜ਼ ਨਾਟ ਓਨਲੀ ਡਿਫੀਕਲਟ ਬਟ ਇੰਪੋਸੀਬਲ ਟੂ ਬਰਿੰਗ ਐਵਰੀ ਫੈਕਟਰ ਆਫ ਸਕੋਪ ਇਨ ਐਵਰੀ ਕਵਰ। ਉਹ ਕਹਿੰਦਾ ਕਿ ਬਹੁਤ ਵਿਸ਼ੇ ਵਿਸਤਾਰ ਬਹੁਤ ਜ਼ਿਆਦਾ ਹੋ ਚੁੱਕਾ ਹੈ, ਔਰ ਫਿਰ ਜਦੋਂ ਵਿਸ਼ੇ ਵਿਸਤਾਰ ਹੋ ਜਾਂਦਾ ਹੈ ਫਿਰ ਕਿਹੜੇ ਵੇਰੀਏਬਲ ਨੂੰ ਅਸੀਂ ਛੱਡੀਏ, ਕਿਹੜੇ ਵੇਰੀਏਬਲ ਨੂੰ ਅਸੀਂ ਅਪਣਾਈਏ, ਉਹ ਡਿਸਾਈਡ ਕਰਨਾ ਜਿਹੜਾ ਬਹੁਤ ਮੁਸ਼ਕਿਲ ਹੋ ਜਾਂਦਾ। ਫਿਰ ਥਿਊਰੀ ਔਰ ਪ੍ਰੈਕਟਿਸ ਦੇ ਵਿੱਚ ਜਿਹੜਾ ਡਿਫਰੈਂਸ ਹੈਗਾ। ਸੋ ਇਹ ਕੁਝ ਸਮੱਸਿਆਵਾਂ ਸੀਗੀਆਂ ਜਿਹੜੀਆਂ ਕਿ ਸਾਨੂੰ ਜਿਹੜੀਆਂ ਉਹ ਫੇਸ ਕਰਨੀਆਂ ਪੈਂਦੀਆਂ ਜਦੋਂ ਅਸੀਂ ਤੁਲਾਤਮਕ ਅਧਿਐਨ ਕਰਦੇ। ਸੋ ਇਹਦੇ ਨਾਲ ਮੈਂ ਅੱਜ ਦਾ ਆਪਣਾ ਲੈਕਚਰ ਜਿਹੜਾ ਹੈ ਇੱਥੇ ਇਹਨੂੰ ਵਿਰਾਮ ਦਿੰਦਾ, ਖਤਮ ਕਰਦਾ। ਸੋ ਇਹਦੇ ਨਾਲ ਤੁਹਾਡਾ ਜਿਹੜਾ ਯੂਨਿਟ 1 ਦਾ ਪਹਿਲਾ ਚੈਪਟਰ ਹੈ ਉਹ ਵੀ ਖਤਮ ਹੁੰਦਾ। ਇਹਨੂੰ ਧਿਆਨ ਨਾਲ ਸੁਣ ਲਈਓ ਔਰ ਆਪਣੀ ਅਟੈਂਡੈਂਸ ਜਿਹੜੀ ਹੈ ਪੋਸਟ ਕਰ ਦਿਓ, ਔਰ ਇਹਨੂੰ ਅਗਰ ਕੁਛ ਨਹੀਂ ਸਮਝ ਆਉਂਦਾ ਤੇ ਫਿਰ ਮੈਨੂੰ ਤੁਸੀਂ ਇਹ ਹੈ ਆਪਣੇ ਗਰੁੱਪ 'ਚ ਮੈਂ ਤੁਹਾਨੂੰ ਪਾਉਂਦਾ ਤੁਹਾਨੂੰ ਕਿਹੜਾ ਟਾਈਮ ਸੂਟ ਕਰਦਾ, ਫਿਰ ਕਿਸੇ ਦਿਨ ਮੈਂ ਤੁਹਾਡੀ ਲਾਈਵ ਕਲਾਸ ਵੀ ਜਿਹੜੀ ਹੈ ਉਹ ਲਊਂਗਾ। ਥੈਂਕ ਯੂ ਫੋਰ ਅਟੈਂਡਿੰਗ ਦਿਸ ਕਲਾਸ।